ਕਿਉਂਕਿ ਉਹਨਾਂ ਨੇ ਪਹਿਲਾਂ ਦੱਸ ਦਿੱਤਾ ਸੀ ਉੱਥੇ ਵਿਆਖਿਆ ਨਹੀਂ ਸੁਣ
ने आख्या पहले तेरी कोई परेशानी ना खड़ी हो जाए, सीधा शब्द अपने व्याख्या ना की समझ पाई लोग टेक गए दूजे दिन, क्योंकि काफी दिन ठहरना से दूजे दिन थोड़ा जहा उदो औखा शब्द शुरू किया व्याख्या ना की। तीजे दिन होर औखा शब्द शुरू की व्याख्या ना की, कुछ कुछ उकताए भी शब्द की समझ नहीं आ। चौथे दिन असी भगत जयदेव जी का पता पता श्री गुरु ग्रंथ साहब भगत जयदेव जी का शब्द है प्रमात पुरुष मनोपुरन सत्याल भाव रत्य प्रकट शब्द असी शुरू कर लिया। लोग बिल्कुल ही परेशान हो गए, समझी नहीं आ की पढ़ रहा है। उन्हें सिकंदर ने जाके आख्या, सिकंदर मेरे को आया पिछले पास आके खन लगा भाई साहब कोई सीधा जहा शब्द शुरू करो, शब्द उठे बंद कर दिता, बंद करके एक लफज कह मैं क्या सत्संग शब्द ऐसे भी ने जिन्हां दी सानू जिंदगी विच लोड़ ने। जे नहीं तां दसो आपां नहीं पढ़दे, पढ़ने नहीं चाहिए। ते जां फिर दूजा तरीका यह है कि मैनूं हुक्म करो, मैं जिंदी समझ नहीं आउंदी उह जिन्नी गुरु ने समझ बख्शी उह आपां सांझी कर लैंदे। संगत विचों तो यह आवाज नहीं सी उठ सकती कि सानू शब्द की लोड़ नहीं, सानू समझाओ भी ना, संगत विचों समझा दे। बस इसे गल की मैं उड़ीक विच व्याख्या शुरू हो गई, चार दिन बाद व्याख्या शुरू हो गई। उन्हीं दिन उस तो बाद उत्थे ठहरे शब्द की कीर्तन की व्याख्या चलती रही। तो मेरा एक एग्जाम्पल देने को भाव यह कि शब्द को पढ़ना अपनी थावे, समझना अपनी थावे। श्री गुरु ग्रंथ साहब बहुत सारे ऐसे शब्द ने उन्होंने एक एक लफज की शब्दावली ना समझिए तो परेशानी हो जाती। अज वाला शब्द बाबा कबीर जी इन एक लफज ऐसा है गुण हम्बे हर तुक दे अफसोस नाल एक गल कहनी पै रही है। कौम दे विशेष महान विद्वान मैं नाम नहीं लेना चाहता, मेरा जाति को बिना जदों इस शब्द की इस लाइन ते इस लफज ते आए ने ते उन्होंने कह दिता है लिख दिता है बखैदा लिखा होया कि यह लफज जी सिर्फ तुकबंदी पूरी करने वास्ते दा कोई अर्थ नहीं, इसका कोई मकसद नहीं। बखैदा उन्हें अपने टीके में लिखा कि यह लफज केवल तो पंक्ति पूरी करने वास्ते पाया गया है, इसका कोई अर्थ नहीं। ते केड़ी अजीब अजीब गल है, नाल एक एग्जाम्पल दे रहे ने भी, ते एग्जाम्पल केड़े लफ्ज दी दे रहे ने कि जिवें फनेह विच फनेह दी बाणी है सिंधु ग्रंथ साहिब विच अपनी तिया। मैं चाहना क्योंकि आपां जुड़ने ही इत्थे गुरबाणी समझण वास्ते उत्थे एग्जाम्पल दे रहे दे रहे वीर कि जिवें फनेह की बाणी में हर हां लफज का कोई अर्थ नहीं, वो केवल तुकां पूरियां करन लई पाया। अजीब घटना है, मैं
ਉਸ ਦੇ ਟੀਕੇ ਨੂੰ ਹਰ ਹਾਂ ਤੇ ਪਹੁੰਚਿਆ ਬੈਠ ਬੈਠਾ ਤੇ ਸਹੀ ਉੱਥੇ ਉਹ ਵੀਰ ਆਪ ਹੀ ਹਰ ਹਾਂ ਦੇ ਅਰਥ ਕਰ ਰਿਹਾ ਉੱਥੇ ਕਹਿੰਦਾ ਬਣਾਂਬੇ ਦਾ ਕੋਈ ਅਰਥ ਨਹੀਂ ਇਹ ਸਿਰਫ ਧੁਕਬੰਦੀ ਪੂਰੀ ਕਰਨ ਵਾਸਤੇ ਪਾਇਆ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਈ ਲਫ਼ਜ਼ ਐਸਾ ਨਹੀਂ ਜੋ ਬੇਲੋੜਾ ਹੋਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਕੋਈ ਅੱਖਰ ਕੋਈ ਸ਼ਬਦ ਐਸਾ ਨਹੀਂ ਜਿਹਦੀ ਜ਼ਰੂਰਤ ਨਾ ਹੋਵੇ ਐਵੇਂ ਧੁਕਬੰਦੀ ਪੂਰੀ ਕਰਨ ਵਾਸਤੇ ਇੱਕ ਕਾਬਲਿਅਤ ਨਾ ਪੂਰੀ ਕਰਨ ਵਾਸਤੇ ਪਾਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਈ ਧੁਕਬੰਦੀ ਨਹੀਂ ਸ਼ਬਦ ਉੱਪਰ ਇੱਕ ਹੈਡਿੰਗ ਹੈ ਕਰ ਹਲਾ ਤੇ ਉਹ ਲਾਈਨਾਂ ਬਹੁਤ ਸਾਰੀਆਂ ਲਾਈਨਾਂ ਦੇ ਨਾਲ ਨਾਲ ਹਰ ਇੱਕ ਲਾਈਨ ਦੇ ਨਾਲ ਨਾਲ ਤੁਰਿਆ ਜਾਂਦਾ ਕਰ ਹਲਾ ਉਹ ਵੀ ਇਉਂ ਦਿਸਦਾ ਵੀ ਜਿਵੇਂ ਬਿਲੋੜਾ ਦਾ ਫਿਰ ਹਾਲਾਂਕਿ ਉਹਦੇ ਅਰਥ ਵੀ ਉਸ ਵੀਰ ਨੇ ਬੜਾ ਸਪਸ਼ਟ ਲਫ਼ਜ਼ਾਂ ਵਿੱਚ ਕਰ ਹਲਾ ਦਾ ਅਰਥ ਉੱਠ ਦਾ ਬੱਚਾ ਤੇ ਦੂਜੇ ਦੂਜਾ ਅਰਥ ਕਰਕੇ ਨਾਲ ਇਹ ਵੀ ਕਹਿ ਦਿੱਤਾ ਕਰ ਹੱਲਾ ਦਾ ਅਰਥ ਹੈ ਕਿਸੇ ਤੇ ਹੱਲਾ ਕਰਨਾ ਹਮਲਾ ਕਰਨਾ ਹੱਲਾ ਬੋਲਣਾ ਆਪਾਂ ਕਹਿੰਦੇ ਹੱਲਾ ਕਰ ਆਪਦੇ ਦੋਨੋਂ ਅਰਥ ਕਰ ਹੱਲਾ ਸ਼ਬਦ ਹੈ ਹਰ ਲਾਈਨ ਦੇ ਵਿੱਚ ਇੱਕ ਕਰ ਹੱਲਾ ਲੱਗਦਾ ਹਰ ਹਾਂ ਲਫ਼ਜ਼ ਹਰ ਪਦ ਦੇ ਅਖੀਰ ਤੇ ਆਉਂਦਾ ਹੈ ਚਾਤਰਕ ਚਿਤ ਸੋ ਚਿਤ ਸੋ ਸਾਜਨ ਚਾਹੀਏ ਜਿਸ ਸੰਗ ਲਾਗੇ ਪ੍ਰਾਣ ਤਸੇ ਤੋਂ ਆਈਏ ਬਣ ਬਣ ਫਿਰਤ ਉਦਾਸ ਬੂੰਦ ਜਲ ਕਾਰਨੇ ਹਰ ਹਾਂ ਕਿਉਂ ਹਰ ਜਣ ਮੰਗੇ ਨਾਮ ਨਾਨਕ ਵਗੈਰਾ ਹਰ ਪਦ ਦੇ ਅਖੀਰ ਤੇ ਹਰ ਹਾਂ ਲਫ਼ਜ਼ ਬੇਲੋੜਾ ਆਖ ਦਿੱਤਾ ਤੇ ਅਗਲੇ ਪਾਸੇ ਜਦੋਂ ਆਪ ਹੀ ਟੀਕਾ ਕਰਨ ਲੱਗੇ ਉਹਦੇ ਅਰਥ ਵੀ ਕਰ ਦਿੱਤੇ ਕਿ ਹਰ ਹਾਂ ਦਾ ਅਰਥ ਹੈ ਰੱਬ ਨਾਲ ਜੁੜੀ ਹੋਈ ਸਹੇਲੀ ਜੀਵ ਆਤਮਾ ਰੱਬ ਨਾਲ ਪ੍ਰਭੂ ਨਾਲ ਜੁੜੀ ਹੋਈ ਆਤਮਾ ਜਿਵੇਂ ਗੁਰਬਾਣੀ ਵਿੱਚ ਤੋਂ ਕਹਿ ਗੁਰਮੁਖ ਸਖੀ ਸਹੇਲੀ ਮੇਰੀ ਮੋਕੋ ਦੇਵੋ ਦਾਨ ਹਰ ਪ੍ਰਾਣ ਜਿਵਾਇਆ ਹੇ ਗੁਰਮੁਖ ਸਹੇਲੀਓ ਮੇਰੇ ਰੱਬ ਨਾਲ ਜੁੜੀਆਂ ਹੋਈਆਂ ਆਤਮਾਓ ਆਓ ਆਪਾਂ ਬੈਠ ਕੇ ਰੱਬ ਨੂੰ ਚੇਤੀ ਕਰੀਏ ਹਰ ਹਾਂ ਰੱਬ ਨਾਲ ਜੁੜੀ ਹੋਈ ਹਰੀ ਨਾਲ ਜੁੜੀ ਹੋ ਆਪ ਵੀ ਹੁਣ ਇੱਥੇ ਇਸ ਸ਼ਬਦ ਦਾ ਮਕਸਦ ਵੀ ਲੈਣਾ ਹੈ ਲਫ਼ਜ਼ ਹਨ ਗੁਣ ਹੰਬੇ ਲਿਖ ਦਿੱਤਾ ਗਿਆ ਇਹਦਾ ਕੋਈ ਅਰਥ ਨਹੀਂ ਸਿਰਫ ਧੁਕਬੰਦੀ ਹਾਲਾਂਕਿ ਇਸ ਧੁਕਬੰਦੀ ਦੇ ਲਫ਼ਜ਼ ਵਰਤੇ ਹੋਏ ਲਫ਼ਜ਼ ਨੂੰ ਜੇ ਅਸੀਂ ਹਟਾ ਦੇਈਏ ਤੇ ਸਾਰੇ ਸ਼ਬਦ ਦਾ ਮਕਸਦ ਛੁਪ ਜਾਂਦਾ ਹੈ ਮੈਂ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ ਜੰਗਲਾਂ ਵਿੱਚ ਰੱਬ ਨੂੰ ਢੂੰਡਣ ਵਾਲੇ ਵੱਖ ਵੱਖ ਭੇਖ ਬਣਾ ਕੇ ਰੱਬ ਦੀ ਪ੍ਰਾਪਤੀ ਦਾ ਰਾਹ ਢੂੰਡਣ ਵਾਲੇ ਗੱਲ ਦੇਖਿਓ ਸਾਡੇ ਤੇ ਵੀ ਕਈ ਗੱਲਾਂ ਲਾਗੂ ਹੁੰਦੀਆਂ ਨੇ ਅਸੀਂ ਵੀ ਕਈ ਕਈ ਵਾਰ ਭੇਖ ਨੂੰ ਹੀ ਗੁਰੂ ਦਾ ਭੇਖ ਆਖ ਕੇ ਗੁਰੂ ਦੇ ਮਿਲਾਪ ਦਾ ਕਾਰਨ ਸਮਝਿਆ ਅਨੁਭਵ ਦਾ ਅਰਥ ਹੈ ਜਿਹੜਾ ਪਹਿਲੇ ਤੋਂ ਰਹਿ ਰਿਹਾ
नानक निरपौ निरंकार सच एक जेड़ा पै तो रहता है वो किसी ने आज तक रब देखिया नहीं। हे जोगी हे बैरागी बैरागी अड़े तू ओनू देखने लई जंगलों में आए अनुभव किने ना देखिया बैरागी अड़े हे बैरागी अड़े जोगी वो अनुभव जेड़ा निरपौ प्रभु है जेड़ा मूल मंत्र विच भी जिस दी निशानी करता पुरख निरपौ जो फज है निरपौ जिस दी निशानी है परिभाषा है वो किसी ने नहीं देखा। हाँ उनका एहसास जेड़ा है वो उसनू हो सकता है जेड़ा आप उनके पैर विच रहे जेड़ा उनके पैर विच ना आवे उनू अनुभव दिसदा नहीं एहसास नहीं होता। बिन पै अनुभव होए बिना हम्बे हुण इत्थे हम्बे दा अखरी अर्थ है उद्यम हमला हमला मारना उद्यम करना कुछ करना कोशिश इस सारे लफ्ज हम्बे दे नाल जुड़े क्योंकि हमला मारदा है मनु किसी काज दी प्राप्ति दे संपूर्णता दे कोशिश करता है किसी काज की संपूर्णता बिना हमला मारिया जे तू आखे कुछ बन जाए बिना उद्यम किए जे तू आखे कुछ बन जाए बिना कुछ किए। मैं पिछले दिन एक स्टेज बोलदिया भी घर में गल कही से मेरे गुरु ने कोई विल नहीं पैदा किए करे कुछ ना मिल जाए किरत करना की है किरत करना कुछ करके प्राप्ति नहीं दी इच्छा रख बिना कीते नहीं कोशिश हमला उद्यम ये प्राप्ति के साधन ने। गुरु कहते हैं बिना कोशिश दे बिना हमले दे बिना उद्यम दे जे तू आखे मैं अनुभव देख लवा तो बिल्कुल नहीं उनके पैर में रहना एक उद्यम है। कहने लगे कहने लगे उनका एक तरीका है सौ हदूर तरीका है
ਤੇ ਆ ਭਾਵ ਭਵੇ ਜਿਹੜੀ ਚੀਜ਼ ਮੇਰੇ ਕੋਲ ਹੀ ਨਹੀਂ ਜਿਹੜੀ ਮੈਨੂੰ ਦੇਖਦੀ ਨਹੀਂ ਉਹਦਾ ਮੈਨੂੰ ਲੜਦਾ ਨਾ ਪਹਿਲਾਂ ਤੂੰ ਰੱਬ ਨੂੰ ਜੇ ਜੇ ਪੇਖੋ ਤੈ ਹਜ਼ੂਰ ਦੇਖ ਉਹ ਮੇਰੇ ਨੇੜੇ ਜਿੱਥੇ ਦੁਨੀਆਂ ਦਾ ਕੋਈ ਮਨੁੱਖ ਮੈਨੂੰ ਨਹੀਂ ਵੇਖਦਾ ਉੱਥੇ ਮੈਨੂੰ ਉਹ ਵੇਖਦਾ ਹੈ ਤੈਨੂੰ ਵਿਸ਼ਵਾਸ ਹੋਵੇ ਮਾਨਸਾਂ ਦੀ ਬਾਣੋਂ ਤੋਂ ਨਸ ਭੱਜ ਨਿਕਲੇ ਹੱਥ ਦੀ ਬਾਣੋਂ ਕੋ ਕਿੱਥੇ ਜਾਇਆ ਦੁਨੀਆਂ ਦੀ ਅਦਾਲਤ ਤੋਂ ਤੂੰ ਆਪਣੇ ਆਪ ਨੂੰ ਛੁਪਾ ਸਕਣਾ ਰੱਬ ਦੀ ਅਦਾਲਤ ਤੋਂ ਤੂੰ ਆਪਣੇ ਆਪ ਨੂੰ ਕਿਵੇਂ ਛੁਪਾ ਉਹ ਹਰ ਵਕਤ ਤੇਰੇ ਨਾਲ ਜੇ ਉਹਨੂੰ ਤੂੰ ਆਪਣੇ ਨੇੜੇ ਦੇਖੇਗਾ ਤਾਂ ਉਹਦਾ ਭੈ ਦੇ ਵਿੱਚ ਪੈਦਾ ਹੋਵੇਗਾ ਕਿ ਮੈਂ ਉਹਦੇ ਕੋਲੋਂ ਬਚਿਆ ਹੋਇਆ ਨਹੀਂ ਅੰਤਰ ਜਾਮੀ ਸੁਣ ਕੰਪਤ ਹੂੰ ਅੰਤਰ ਗਤ ਅੰਤਰ ਜਾਮੀ ਸੁਣਨਾ ਤਾਂ ਹੀ ਅੰਦਰ ਅੰਤਰਗਤ ਕੰਬਣਾ ਡਰ ਪੈਦਾ ਕਹਿਣ ਲੱਗੇ ਸਭ ਹਜ਼ੂਰ ਦੇਖੇ ਤੰਭੋ ਪਵੇ ਪੈਰਾਂ ਦੀ ਅੜੇ ਇਹਦੇ ਪਿੰਡ ਪੌੜੀ ਪੈਦਾ ਹੋ ਸਕਦਾ ਹੁਕਮੇ ਪੁੱਛੇ ਤਾਂ ਮੇਰੇ ਕੋਲ ਹੋਏ ਬਣਾ ਹੁੰਦੇ ਤੇਰੀ ਕੋਸ਼ਿਸ਼ ਤਾਂ ਸਫਲ ਹੈ ਤੇਰਾ ਉਦਮ ਤਾਂ ਸਫਲ ਹੈ ਜੇ ਤੂੰ ਹੁਕਮ ਪੁੱਜਣਾ ਹੈ ਉਹਦੇ ਹੁਕਮ ਵਿੱਚ ਰਹਿਣ ਦੀ ਆਦਤ ਸੁਭਾਅ ਬਣਾ ਲਵੇ ਮੈਂ ਇੱਕ ਵਾਰ ਕੀਤੀ ਸੀ ਗੁਰੂ ਵਿੱਚ ਤੇ ਰੱਬ ਵਿੱਚ ਅੰਤਰ ਕੀ ਹੈ ਗੁਰੂ ਵਿੱਚ ਤੇ ਰੱਬ ਵਿੱਚ ਕੀ ਅੰਤਰ ਹੈ ਹਾਂ ਇੱਕ ਸੂਖਸ਼ਮ ਜਿਹਾ ਅੰਤਰ ਹੈ ਇੱਕ ਵਾਰ ਕੀਤੀ ਸੀ ਗੁਰੂ ਉਪਦੇਸ਼ ਰੂਪ ਹੈ ਰੱਬ ਹੁਕਮ ਰੂਪ ਹੈ ਗੁਰੂ ਉਪਦੇਸ਼ ਕਰ ਰਹੇ ਕੋਈ ਜ਼ਰੂਰੀ ਤਾਂ ਨਹੀਂ ਸਾਰੇ ਬਣਦੇ ਕਿੰਨੇ ਕਿੰਨੇ ਲੋਕ ਨੇ ਜਿਹੜੇ ਗੁਰੂ ਦਾ ਹੁਕਮ ਮੰਨਦੇ ਨੇ ਹੁਕਮਨਾਮਾ ਅਸੀਂ ਸੁਣਦੇ ਹਾਂ ਦਰਵਾਜ਼ੋਂ ਬਾਹਰ ਨਿਕਲਦੇ ਹਾਂ ਤੱਕ ਭੁੱਲ ਜਾਂਦੇ ਹਾਂ ਗੁਰੂ ਉਪਦੇਸ਼ ਨੂੰ ਕੋਈ ਮੰਨੇ ਨਾ ਮੰਨੇ ਜਿਹੜਾ ਮੰਨ ਲੈ ਉਹਦਾ ਜੀਵਨ ਸਫਲ ਹੋ ਜਾਏ ਨਹੀਂ ਮੰਨੇ ਗੁਰੂ ਪੂਰੇ ਗੁਰੂ ਦਾ ਹੁਕਮ ਨਾ ਮੰਨੇ ਉਹ ਮਨਮੁਖ ਅਗਿਆਨ ਮੁੱਠਾ ਵਿਖਾਇਆ ਬਣ ਨਿਕਲ ਤੋਂ ਨਾ ਮੰਨਣ ਵਾਲੇ ਵੀ ਹੈ ਗੁਰੂ ਉਪਦੇਸ਼ ਰੂਪ ਹੈ ਲੇਕਿਨ ਰੱਬ ਉਪਦੇਸ਼ ਰੂਪ ਨਹੀਂ ਤੋ ਹੁਕਮ ਰੂਪ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਸੰਸਾਰ ਦਾ ਜੀਵ ਉਹਦੇ ਹੁਕਮ ਤੋਂ ਬਾਹਰ ਨਹੀਂ ਹੁਕਮੇ ਜੰਮਣ ਹੁਕਮੇ ਮਰਨਾ ਉਹਦਾ ਜਦ ਤੂੰ ਆਇਆ ਤੇ ਤਦ ਵੀ ਉਹਦੇ ਹੁਕਮ ਵਿੱਚ ਜਿਉ ਜਾਣਾ ਤਦ ਵੀ ਜਿਸ ਦਿਨ ਉਹਦਾ ਹੁਕਮ ਆ ਗਿਆ ਉਸ ਦਿਨ ਤੂੰ ਇੱਕ ਪਲ ਭਰ ਆਪਣੀ ਮਰਜ਼ੀ ਦੇ ਹੁਕਮ ਦਾ ਹੁਕਮ ਹੈ ਹੁਕਮ ਕਰਨਾ ਗੁਰੂ ਉਪਦੇਸ਼ ਹਾਂ ਮੈਂ ਕਿਹਾ ਇੱਕ ਫਰਕ ਹੈ ਜਿਹੜਾ ਮਨੁੱਖ ਗੁਰੂ ਦਾ ਉਪਦੇਸ਼ ਹੁਕਮ ਕਰਕੇ ਮੰਨਣ ਦਾ ਆਦੀ ਹੋ ਜਾਂਦਾ ਹੈ ਨਾ ਉਹਨੂੰ ਫਿਰ ਰੱਬ ਦਾ ਹੁਕਮ ਮੰਨਣ ਲੱਗਿਆ ਤਕਲੀਫ ਨਹੀਂ ਹੁੰਦੀ ਆਦਤ ਮੰਨਣ ਦੀ ਜਿਹੜਾ ਗੁਰੂ ਦੇ ਉਪਦੇਸ਼ ਨੂੰ ਹੁਕਮ ਕਰਕੇ ਮੰਨਣ ਦਾ ਸੁਭਾਅ ਬਣਾ ਲੈ ਸੁਭਾਅ ਬਣਾ ਲੈ ਆਦਤ ਬਣਾ ਲੈ ਉਹ ਫਿਰ ਹੁਕਮ ਮੰਨਣ ਦਾ ਇੰਨਾ ਆਦੀ ਹੋ ਜਾਂਦਾ ਹੈ ਹੁਕਮ ਵਿੱਚ ਰਹਿਣ ਦਾ ਇੰਨਾ ਸੁਭਾਅ ਬਣਾ ਲੈਂਦਾ ਹੈ ਕਿ ਫਿਰ ਰੱਬ ਜਦੋਂ ਹੁਕਮ ਕਰਦਾ ਹੈ ਨਾ ਉਹਦੇ ਸਾਹਮਣੇ ਉਹਨੂੰ ਬਿਲਕੁਲ ਕੋਈ ਉਜ਼ਰ ਨਹੀਂ ਕੋਈ ਪਰੇਸ਼ਾਨੀ ਨਹੀਂ ਹੁੰਦੀ ਇਹੋ ਗੱਲ ਗੁਰੂ ਸਮਝਾਲੇ ਨੇ ਕਹਿੰਦੇ ਨੇ ਪੜਿਆ ਸੰਸਾਰ ਦੇ ਲੋਕ ਪਖੰਡ ਕਰਕੇ ਰੱਬ ਨੂੰ ਵੀ ਜਾਣਿਆ ਚਾਹੁੰਦੇ ਰੱਬ ਪਖੰਡ ਨਹੀਂ ਕਰਦਾ ਇਸ ਲਈ ਉਹ ਪਖੰਡ ਮੰਨਦਾ ਵੀ ਨਹੀਂ ਆਪ ਕਿਸੇ ਭੇਖ ਦਾ ਨਹੀਂ ਇਸੇ ਲਈ ਉਹ ਭੇਖ ਮੰਨਦਾ ਵੀ ਨਹੀਂ ਆਪ ਪਖੰਡ ਨਾ ਕੀ ਜਿਹੜੀ ਬੈਰਾਗੀ ਅੜੇ ਪਖੰਡ ਰੁਕਤਾ ਸਭ ਲੋਕ ਬਣਾਉਂਦੇ ਦੁਨੀਆਂ ਦੇ ਸੰਸਾਰ ਦੇ ਜਿੰਨੇ ਲੋਕ ਨੇ ਉਹ ਪਖੰਡ ਦੀ ਕੋਸ਼ਿਸ਼ ਨਾਲ ਪਖੰਡ ਦੇ ਉਦਮ ਨਾਲ ਹੀ ਰੱਬ ਨੂੰ ਹੀ ਜਾਣਨਾ ਚਾਹੁੰਦੇ ਨੇ ਐਸ ਭੁੱਖ ਭੇਖ ਵਿੱਚ ਰੱਬ ਮਿਲ ਜਾਏਗਾ ਵੇਸੀ ਗੁਰੂ ਆਖ ਰਿਹਾ ਵੇਸੀ ਸੋ ਨਾ ਪਾਈਏ ਕਰ ਕਰ ਲੇਸ ਰਹੀ ਇਹ ਗੱਲ ਬਾਬਾ ਕਬੀਰ ਜੀ ਦੇ ਰਾਹੀਂ ਗੁਰੂ ਸਮਝਾ ਰਹੇ ਕਹਿੰਦੇ ਦੇਖ ਦੇਖ ਕ੍ਰਿਸ਼ਨਾ ਪਾਸ ਨਾ ਛੋੜੇਗੀ ਬੈਰਾਗੀ ਵਾਲੇ ਪਾਸੇ ਰੱਖ ਕੇ
जीवन में पवित्रते सफल निकल रहेगा। ममता जा रहा पिंड बिना हम बैठे, सारा शरीर ममता में से जल रहा है, तेरी कोई कोशिश नहीं चल रही। चिंता जाल तन जालिया बैरा बियड़ी जे मन में तक हर बिना हम देख। चिंता में से जल रहा है पर तू अपने मन को मार नहीं लिया। चिंता उन्हें दे रही है जिन्हें तो मन दी अपनी हो। मैं संक्षेप में जा रहा क्योंकि आज दस शब्द जड़े दे खास लफ्ज तो होते हम दे रही है। कहने सतगुरु बिन बैराग ना हो गई बैरागी अड़े, ये बैरागी अड़े जो गई बिना सतगुरु को वैराग मिलाप दा ढंग प्राप्त नहीं हुंदा। सतगुरु बिन बैराग ना हो गई बैरागी अड़े, ये लोचे सब कोई बिना जिन्ने मर्जी कोई उद्यम करदा रहे कोशिश करदा रहे पारे जिन्ना मर्जी अपना हार करदा रहे बिना सतगुरु तो बैराग नहीं मिलता। ये लोचे सब कोई बिना हम कर्म होवे ता सतगुरु मिला बिना बैरागी अड़े सहज पावे सो बिना हम पे कर्म रहमत होवे बख्शिश होवे ता बैराग मिलदा सतगुरु मिलदा है ते फिर सहज ही प्रभु परमात्मा मिल जाता है। फिर उन जंगलों में ढूंढने की लोड़ नहीं पड़ती। सहज पावे सोए बिना हम पे इसलिए अरदास कर बाबा कभी कहते हैं अरदास कर कि हे प्रभु तू रहमत कर मैं तेरे को ए बख्शिश चाहना तेरे को ए रहमत चाहना कि मैनू इस संसार दे उस भवजल विच चक्कर विच जिंदे राही मैं किसे पखंड जां किसे होर अपने हमले नाल जां उद्दम नाल तेनू प्राप्ति दा साधन बना लवां ए गल जो मैनू बार कर लै। अनुभव ताई हो सकेगा उन्हें पैर भी चलेगा
ਬਿਨਾਂ ਪੈ ਵਿੱਚ ਰਿਹਾ, ਬਿਨਾਂ ਉਹਦੇ ਹੁਕਮ ਵਿੱਚ ਰਿਹਾ ਤੂੰ ਅਨੁਭਵ ਨਹੀਂ ਹੋ ਸਕੇਗਾ। ਇਹ ਸਭ ਤੋਂ ਵੱਡਾ ਹੰਬਲ ਹੈ, ਉੱਦਮ ਹੈ, ਕੋਸ਼ਿਸ਼ ਹੈ, ਕਰਮ ਹੈ ਜਿਹੜਾ ਪ੍ਰਾਪਤੀ ਹੈ। ਇਸਨੇ ਇਸ ਲਫਜ਼ ਨੂੰ ਬਿਨਾਂ ਹੰਬੇ ਨੂੰ ਇਹ ਨਹੀਂ ਸਮਝਣਾ ਵੀ ਇਹ ਨਿਰਾਰਿਤ ਹੈ, ਤੁਕ ਬੰਦੀ ਹੈ, ਤੁਕ ਪੂਰੀ ਕੀਤੀ ਗਈ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਈ ਲਫਜ਼ ਐਸਾ ਨਹੀਂ ਜਿਹੜਾ ਨਿਰਾਰਿਤ ਹੋਵੇ, ਜਿੰਦੀ ਲੋੜ ਨਾ ਹੋਵੇ, ਕੇਵਲ ਤੁਕਬੰਦੀ ਕੀਤੀ ਗਈ ਹੋਵੇ। ਪੜ੍ਹ ਕੇ ਹੈਰਾਨ ਹੋਇਆ, ਇਹਦਾ ਲਿਖ ਰਿਹਾ ਸੀ ਆਪਣੇ ਟੀਕੇ ਵਿੱਚ ਕਿ ਬਿਨਾਂ ਹੰਬੇ ਵੀ ਕੋਈ ਅਰਥ ਨਹੀਂ, ਇਹ ਤਾਂ ਸਿਰਫ ਤੁਕ ਨੂੰ ਪੂਰੀਆਂ ਕਰਨ, ਤੁਕਬੰਦੀ ਪੂਰੀ ਕਰਨ ਵਾਸਤੇ ਵਿੱਚ ਪਾਇਆ ਗਿਆ। ਅਤੇ ਨਾਲ ਐਗਜ਼ਾਮਪਲ ਦੇ ਰਿਹਾ ਜਿਵੇਂ ਫੁੜੇ ਵਿੱਚ ਹਰਾਂ, ਉੱਥੇ ਵੀ ਅਰਥ ਹੈ, ਇੱਥੇ ਵੀ ਅਰਥ ਹੈ, ਉੱਥੇ ਵੀ ਨਿਰਾਰਥ ਨਹੀਂ, ਇੱਥੇ ਵੀ ਨਿਰਾਰਥ ਨਹੀਂ। ਜੇ ਅਸੀਂ ਸਮਝੀਏ ਨਾ ਤਾਂ ਸਾਡੀ ਕਮੀ ਹੈ, ਪਰ ਗੁਰੂ ਸਮਝਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਦਾ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚੀ ਖਾਂ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ।